हाँ जी नमस्कार जी, स्वागत है जी तुहाडा सारिਆਂ ਦਾ ਤੁਹਾਡੇ ਆਪਣੇ ਚੈਨਲ ਟੀਚਿੰਗ ਗੁਰੂ ਦੇ ਉੱਤੇ। ਤੇ ਜਿਵੇਂ ਤੁਹਾਨੂੰ ਪੰਜਾਬ ਪਟਵਾਰੀ ਦਾ ਜਿਹੜਾ ਐਗਜ਼ਾਮ ਹੋਇਆ ਉਹਦੇ ਬਾਰੇ ਪਤਾ ਹੀ ਹੈ ਕਿ ਬੜੇ ਰੋਲੇ ਚੱਲ ਰਹੇ ਨੇ ਉਹਦੇ ਉੱਤੇ ਕਿ ਜਿਹੜੇ ਐਗਜ਼ਾਮ ਦੇ ਵਿੱਚ ਜਿਹੜੇ ਕੁਐਸਚਨ ਉਹਨਾਂ ਨੇ ਜਿਹੜੇ ਟਿਕ ਪ੍ਰੋਵੀਜ਼ਨ ਆਨਸਰ ਕੀ ਦੇ ਵਿੱਚ ਦੱਸੇ ਹੋਏ ਨੇ ਕੁਐਸਚਨ ਉਹ ਗਲਤ ਨੇ। ਤਾਂ ਇਹਦੇ ਵਾਸਤੇ ਪਹਿਲਾਂ ਉਹਨਾਂ ਨੇ ਕਿਹਾ ਸੀਗਾ ਕਿ 500 ਫੀਸ ਜਿਹੜੀ ਹੈਗੀ ਉਹ ਜਮ੍ਹਾਂ ਕਰਾਓ ਪਰ ਕੁਐਸਚਨ ਦੇ ਉੱਤੇ ਇੱਕ ਕੁਐਸਚਨ ਦੇ ਉੱਤੇ 1 ਰੁਪਏ ਮਤਲਬ 500 ਰੁਪਏ ਜਿਹੜੀ ਹੈਗੀ ਹੈ ਉਹ ਤੁਹਾਨੂੰ ਫੀਸ ਜਿਹੜਾ ਡਿਮਾਂਡ ਡਰਾਫਟ ਹੈ ਉਹ ਦੇਣਾ ਹੈ। ਤੇ ਇੱਕ ਹੋਰ ਜਿਹੜਾ ਨੋਟਿਸ ਹੈ ਉਹਨਾਂ ਨੇ ਸਾਈਟ ਦੇ ਉੱਤੇ ਪਾਇਆ। ਹੁਣ ਉਹ ਕੀ ਕਹਿ ਰਹੇ ਨੇ ਅੱਜ ਮੈਂ ਤੁਹਾਨੂੰ ਦਿਖਾ ਦਿੰਦਾ। ਦੂਸਰਾ ਜਿਹੜਾ ਨੋਟਿਸ ਸਾਈਟ ਦੇ ਉੱਤੇ ਆਇਆ ਕਿ ਜਿਹੜੇ ਪੈਸੇ ਨੇ ਉਹ ਤੁਹਾਨੂੰ ਵਾਪਿਸ ਅਸੀਂ ਕਰ ਦੇਵਾਂਗੇ। ਦੇਖੋ ਇਹ ਨੋਟਿਸ ਇੱਕ ਹੁਣੇ ਆਇਆ ਹੈ ਕਿ ਜਿਹੜੀਆਂ ਤੁਹਾਡੀਆਂ ਇਰੀਗੇਸ਼ਨ ਬੁਕਿੰਗ ਕਲਰਕ ਦੀਆਂ 1152 ਅਸਾਮੀਆਂ ਭਰਤੀ ਲਈ 8 ਅਗਸਤ 2021 ਨੂੰ ਲਈ ਗਈ ਲਿਖਤੀ ਪ੍ਰੀਖਿਆ ਦੀ ਪ੍ਰੋਵੀਜ਼ਨਲ ਆਨਸਰ ਕੀ ਮਿਤੀ 9/8/2021 ਨੂੰ ਬੋਰਡ ਦੀ ਵੈਬਸਾਈਟ ਤੇ ਅਪਲੋਡ ਕੀਤੀ ਗਈ ਸੀ। ਇਸ ਸੰਬੰਧੀ ਮਿਤੀ 10/8/2021 ਨੂੰ ਇਤਰਾਜ਼ ਦਰਜ ਕਰਵਾਉਣ ਸੰਬੰਧੀ ਨੋਟਿਸ ਬੋਰਡ ਦੀ ਵੈਬਸਾਈਟ ਤੇ ਪਾਇਆ ਗਿਆ ਸੀਗਾ, ਜਿਸ ਵਿੱਚ ਉਮੀਦਵਾਰਾਂ ਨੂੰ ਪ੍ਰਤੀ ਇਤਰਾਜ਼ ਯਾਨੀ ਕਿ ਹਰ ਇੱਕ ਓਬਜੈਕਸ਼ਨ ਤੇ ਹਰ ਇੱਕ ਕੁਐਸਚਨ ਤੇ 500 ਰੁਪਏ ਫੀਸ ਭਰਨ ਲਈ ਲਿਖਿਆ ਗਿਆ ਸੀਗਾ। ਇਸ ਸੰਬੰਧੀ ਉਮੀਦਵਾਰ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਜਿਸ ਉਮੀਦਵਾਰ ਦਾ ਕਿਸੇ ਪ੍ਰਸ਼ਨ ਦੇ ਉੱਤਰ ਸੰਬੰਧੀ ਇਤਰਾਜ਼ ਯਾਨੀ ਕਿ ਓਬਜੈਕਸ਼ਨ ਸਹੀ ਪਾਇਆ ਜਾਂਦਾ ਹੈ ਤਾਂ ਉਸ ਵੱਲੋਂ ਸੰਬੰਧਿਤ ਇਤਰਾਜ਼ ਓਬਜੈਕਸ਼ਨ ਲਈ ਜਮ੍ਹਾਂ ਕਰਵਾਈ ਗਈ ਫੀਸ ਰਿਫੰਡ ਕੀਤੀ ਜਾਵੇਗੀ। ਇਸ ਲਈ ਉਮੀਦਵਾਰਾਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਹਰ ਇਤਰਾਜ਼ ਓਬਜੈਕਸ਼ਨ ਲਈ ਵੱਖਰਾ ਡਿਮਾਂਡ ਡਰਾਫਟ ਬਣਾਇਆ ਜਾਵੇ। 11/8/2021 ਅੱਜ 11/8 ਤਰੀਕ ਹੈ। ਇਹ ਥੋੜੀ ਦੇਰ ਪਹਿਲਾਂ ਹੀ ਨੋਟਿਸ ਜਿਹੜਾ ਹੈਗਾ ਸਾਈਟ ਦੇ ਉੱਤੇ ਆਇਆ। ਤਾਂ ਹੁਣ ਉਹ ਇਹ ਕਹਿ ਰਹੇ ਨੇ ਕਿ ਜੇਕਰ ਤੁਸੀਂ ਉਹਨਾਂ ਤੇ ਓਬਜੈਕਸ਼ਨ ਲਾਉਂਦੇ ਹੋ ਤੇ ਤੁਹਾਡਾ ਓਬਜੈਕਸ਼ਨ ਜਿਹੜਾ ਸਹੀ ਹੁੰਦਾ ਹੈ ਤਾਂ ਤੁਹਾਨੂੰ 500 ਜਿਹੜੀ ਫੀਸ ਹੈ ਉਹ ਮਤਲਬ ਜਿਹੜੀ ਵੀ ਫੀਸ ਹੈ ਉਹ ਰਿਫੰਡ ਕਰ ਦਿੱਤੀ ਜਾਊਗੀ। ਕਰਨਗੇ ਨਹੀਂ ਕਰਨਗੇ ਉਹ ਬਾਅਦ ਦੀ ਗੱਲ ਹੈ, ਪਰ ਹਜੇ ਇਹਨਾਂ ਨੇ ਨੋਟਿਸ ਪਾਇਆ ਉਹਦੇ ਉੱਤੇ ਲਿਖਿਆ ਕਿ ਇਹ ਜਿਹੜੇ ਓਬਜੈਕਸ਼ਨ ਦੀ ਫੀਸ ਹੈ ਜੇਕਰ ਸਹੀ ਹੁੰਦਾ ਤਾਂ ਅਸੀਂ ਵਾਪਿਸ ਕਰ ਦੇਵਾਂਗੇ। ठीक है, तो हुण तुसीं देखना है कि हाँ ऑब्जेक्शन लगाना है या फिर नहीं लगाना है। ठीक है, तो जिहड़ी फीस है उहदा भी की करना है की नहीं करना। ठीक है, इहनूं तुसीं ध्यान नाल एक बारी वीडियो नूं देख लो, अपने जिहड़े भी दोस्त ने उन्हां नाल शेयर करो जिहड़े भी इहदे उत्ते ऑब्जेक्शन जिहड़े हैगे ने लाउणा चाहुंदे ने। कुछ क्वेश्चन का देखो ऑब्जेक्शन लाइक बनते ही ने, जिवें मैथ के क्वेश्चन सीगे, मैथ का एक क्वेश्चन सीगा 0.3 वाला वो करैक्ट है बिल्कुल। ठीक है, उहदे उत्ते फीस जिहड़ी है रिफंड हो सकती है। उस तो बाद दूजा क्वेश्चन जिहड़ा हैगा एक पंजाबी का जिवें क्वेश्चन सीगा मुहावरा वो बिल्कुल ठीक हो सकता है अपना। एक होर मैथ का क्वेश्चन सीगा संडे जिहदा आंसर वो बिल्कुल करैक्ट है, संडे ही आंसर आ रहा है उहदा हर किते। ठीक है, मतलब ਜਿਹੜੇ ਆਪਾਂ ਨੂੰ ਬਿਲਕੁਲ ਸ਼ੋਰ ਨੇ ਕਿ ਹਾਂ ਜਿਵੇਂ ਇੱਕ ਸੀਗੀ ਸਲਫਰ ਡਾਈਆਕਸਾਈਡ ਉਹ। ਠੀਕ ਹੈ, ਇਹ ਜੀ ਇੱਕ ਹੋਰ ਕੁਐਸਚਨ ਸਲਫਰ ਡਾਈਆਕਸਾਈਡ ਵਾਲਾ। ਠੀਕ ਹੈ, ਉਹ ਕੁਐਸਚਨ ਜਿਵੇਂ ਉਹਨਾਂ ਨੇ ਆਰਗਨ ਦਿੱਤਾ ਹੋਇਆ ਇਹ ਪੱਕਾ ਹੀ ਜਿਹੜਾ ਹੈਗਾ ਸਹੀ 4 ਯਾਨੀ ਕਿ 5-6 ਕੁਐਸਚਨ ਇਹ ਜਿਹੇ ਨੇ ਜਿਹੜੇ ਬਿਲਕੁਲ ਕਰੈਕਟ ਹੋ ਸਕਦੇ ਨੇ। ਤਾਂ ਹੁਣ ਉਹ ਦੇਖਣਾ ਕਿ ਇਹਦਾ ਕੀ ਕਰਨਾ ਹੈ। ਠੀਕ ਹੈ ਜੀ, ਤੇ ਤੁਸੀਂ ਕੁਛ ਜੇਕਰ ਪੁੱਛਣਾ ਚਾਹੁੰਦੇ ਹੋ ਇਹਦੇ ਰਿਲੇਟਡ ਤਾਂ ਨੀਚੇ ਕਮੈਂਟ ਕਰਕੇ ਪੁੱਛ ਸਕਦੇ ਹੋ। ठीक है, पहला तो यही कह रहे थे कि 500 रुपये भराओ, हुण भी कह रहे हैं पर हुण कह रहे हैं कि असीं वापस कर देंगे। हुण करनगे नहीं करनगे वो मैनूं दे पक्का तो नहीं कह सकते भी ये वापस कर देंगे। ठीक है, तो हुण मतलब हर एक जिहड़ा कैंडिडेट है हुण घट्टो घट्ट 2000 रुपये जिहड़े हैगे ने उहदे हुण लगण वाले ने। तो हुण देखदे हां इहदा की करना है। ठीक है जी, बाकी नोटिस आए सी वो मैं तुहानूं दसना मेरी जिम्मेवारी सीगी। ठीक है, थैंक यू वीडियो देखने लई, धन्नवाद।